वाह यार, अज प्याज कट्टे जा रहे ने, अज की सलाह फिर बाज तैयार करन दी? यार गल ये है भी अज हैगी सी छुट्टी। अच्छा ते ओ मैं कहा भी थोड़ा जा लोकी बाहर जाके चीजा खांदे ने भी आपां घरे चीक तैयार कीती जावे। गल तां ठीक है भी की ते हुण पहला आपां प्याज लैके आए आ। अच्छा ते हुण आपां 2 किलो प्याज लए ने डेढ़ किलो टमाटर आ रहे हैं। अच्छा जल्दी होनी तेरे सामने पेश हो जाएगा। तैयार की कर रहे हो समान तो आ रहा है। कोई पहला समान आ जान दो चीज बाद दसांगे भी की तैयार कर रही है। अच्छा ये थोड़ा या ओला रखना चाहिए था। हाँ आज आप एक बढ़िया चीज तैयार करनी है घरे देसी ते सस्ती। हाँ जेडी मतलब तुहानू सस्ती भी पवे ते तुहानू नुकसान भी ना करे। ठीक है ना। अगली कारवाई समान आ जाए प्याज धो के अपन साफ कर लेने ग्रैंड कर रहे हैं। साबना पाने भी करके सौखे हो जाए जोर घट लग रहा है तो चीज वधिया तैयार हो जाती है। अज दे मॉडर्न दे हिसाब नाल चीजा तैयार कीती गईआं ने। पहला दा करदा हुंदियां सी कूंडे डंडे हुंदे सी उच रगड़दे हुंदे सी। बिल्कुल क्यों जी असीं दी गल आ हुण ते मॉडर्न जमाना आ गिआ। बाद वास इक वारी करो अड़ जां ध्यान थोड़ा जिहा अड़ जांदी वी कई वार थोड़ी ना मशीन दी कई वार अड़ जांदी है। आ ठीक लग रही है मशीन ना। ठीक है इहदा पीस सही ने। आ पीस थोड़े ना वड्डे कटदे लगदा मैनूं। दस नी रहे की बनना की जेड़ा बनना ना हूं आलू लै आयो हूं तुम दस दे नहीं पे है चीजा वखरी वखरी तैयार कर लिए गाइडेंस ले रहे चार पांच साल बाद आए ने। पूरे पांच साल बाद आए ने क्योंकि कहते होंगे भी याद तो वतना की आई जाती है चाहे बंदा जिथे मर्जी गया हो क्यों जी आ जी चीजा थोड़ा बाद मिलती है आई बस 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 आ गल आ जी जी करती ना लख रुपये की ए कीमत नहीं है। बाकी अपडेट मिलती रही है जी। अच्छा जो तुम कर दे जे प्रधान जी दस दे नहीं पे हजे बनाना की है। समान देख रहे हो जूम करके दिखा दे छोले वाले गए ने घ्यो प्याज कटे ने आलू कटे हुए ने इधर आ रहा मिक्स माल पे इधर रेसिपी है जी जी तैयार की बड़ी घेंट है जबरदस्त है बहुत ज्यादा क्यों नहीं कहानी आज थोड़े सामने शेफ साडे ने अज दे इन्हां दी गाइडेंस लै रहे हां जी कारवाई पाउणगे हुण जल्दी थोड़े मिंटां दे विच ही सारा दसा जाएगा ते हुण इन्हां नूं असीं मिक्सअप कर देना सारा नूं। अच्छा मिक्सअप करके फिर इहदा जिहड़ा खाण दा जिहड़ा स्वाद होगा बाहर रोड़ दे कि
टमाटर कले थोड़े है गेने। चंगी तरह जिन्ने मसाले पाए कले कले गिला लून मिर्च घट गया है। कुलदीप सिंह ने दोबारा फिर थोड़ा होर पाता प्रधान जी ने फाइनली दिखाता हूं कुलचे ले ही आए ने दिखाने पैने सी। चार करते जी सैप नवा ही आया बहरो आया कुलचे मतलब बंद ही लेकिन जो घरे बनाया ਖੁਦ ਪਾਈ ਆਪਾਂ ਠੀਕ ਹੈ ਤੇ ਜਿਹੜੀ ਚੀਜ਼ਾਂ ਆਪਾਂ ਨੂੰ ਡਾਊਟ ਹੁੰਦਾ ਬਾਹਰੋਂ ਇਹ ਕੁਛ ਪਾਇਆ ਨਾ ਹੋਵੇ ਨਾ ਹਾਂਜੀ ਹਾਂਜੀ ਇਹ ਆਪਣੀ ਹੱਥੀਂ ਤਿਆਰ ਕੀਤੀ ਗਈ ਚੀਜ਼ ਹੈ ਸਵਾਦ ਆ ਟੇਸਟੀ ਆ ਬਹੁਤ ਵਧੀਆ ਤੇ ਤੁਸੀਂ ਘਰੇ ਬਣਾ ਕੇ ਆਰਾਮ ਨਾਲ ਤੁਸੀਂ ਜ਼ਿਆਦਾ ਖਰਚਾ ਨਹੀਂ ਹੈਗਾ ਤੁਸੀਂ ਇਹਨੂੰ ਕਰ ਸਕਦੇ ਸਪੈਸ਼ਲ ਸਾਡੇ ਗਿਆਨ ਸਿੰਘ ਜੀ ਮਲਬਾਰਨ ਤੋਂ ਪਹੁੰਚੇ ਹੋਏ ਨੇ ਠੀਕ ਹੈ ਜੀ ਸਾਰਾ ਇਹਨਾਂ ਨੇ ਕਾਰਵਾਈ ਪਾਈ ਆ ਅੱਜ ਇਹਨਾਂ ਨੂੰ ਠੀਕ ਹੈ ਜੀ ਤੇ ਕੋਈ ਤੁਹਾਨੂੰ ਕੀ ਫੀਲ ਮਹਿਸੂਸ ਹੋ ਰਿਹਾ ਮਹਿਸੂਸ ਕਰ ਰਹੇ ਤੁਸੀਂ ਹਾਂਜੀ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ ਸਾਰੇ ਜਣੇ ਇੱਥੇ ਆਪਾਂ ਇਕੱਠਿਆਂ ਨਾਲ ਰਲ ਕੇ ਤਿਆਰ ਕੀਤਾ ਹੈ ਤੇ ਆਨੰਦ ਮਾਣ ਰਹੇ ਹਾਂ ਜੀ ਬਹੁਤ ਬਹੁਤ ਖੁਸ਼ੀ ਦਾ ਖੁਸ਼ੀ ਹੈ ਤੇ ਨਾਲੇ ਬਹੁਤ ਵਧੀਆ ਲੱਗ ਰਿਹਾ ਜੀ ਮੌਸਮ ਵੀ ਬਹੁਤ ਵਧੀਆ ਹੋ ਗਿਆ ਜੀ ਤੇ ਆਨੰਦ ਆ ਰਿਹਾ ਜੀ ਸ਼ਾਨਦਾਰ ਆ ਰਿਹਾ ਹਾਂ ਜੀ ਤੁਸੀਂ ਦੱਸੋ ਜੀ ਤੁਹਾਡੀ ਯਾਰ ਇਹ ਤਾਂ ਨਹੀਂ ਕੁਲਚੇ ਬਹੁਤ ਸਵਾਦ ਬਣੇ ਨੇ ਤੇ ਜਿਹੜਾ ਇਕੱਠਾ ਆਪਾਂ ਰਲ ਕੇ ਨੇ ਰਲ ਕੇ ਜਿਹੜਾ ਸਾਰਿਆਂ ਨੇ ਤਿਆਰ ਕੀਤਾ ਉਹਦਾ ਵੱਖਰਾ ਹੀ ਆਨੰਦ ਆ ਇੱਕ ਹਾਂ ਉਹ ਜੀ ਵੱਖਰੀ ਹੁੰਦੀ ਆਪ ਤਿਆਰ ਕੀਤਾ ਵਧੀਆ ਲੱਗਿਆ ਬਹੁਤ ਕੱਲਾ ਤਾਂ ਪਤਾ ਜਦੋਂ ਜਿੱਥੇ ਮਰਜ਼ੀ ਤੇ ਜਾਵੇ ਖਾ ਲੈ ਹਨਾ ਆਪ ਤਿਆਰ ਕਰਨਾ ਬਹਿ ਕੇ ਖਾਣਾ ਇਕੱਠਾ ਨਾ ਇੱਕ ਹੋਰ ਮਹਿਮਾਨ ਜੁੜ ਗਏ ਸਾਡੇ ਨਾਲ ਆ ਗਏ ਹਾਂ ਕਿਦਾਂ ਲੱਗਿਆ ਭਾਈ ਸਵਾਦ ਬਾਕੀਆਂ ਦਾ ਰਿਵਿਊ ਲੈ ਲਿਆ ਘਰੇਲੂ ਜੀ ਬਹੁਤ ਜ਼ਬਰਦਸਤ ਹੈ ਜਿਹੜੇ ਜਿੱਥੇ ਪ੍ਰਧਾਨ ਜੀ ਆ ਜਾਂਦੇ ਫਿਰ ਉਹ ਤਾਂ
ਸਾਰਾ ਸਮਾਨ ਆਪਣੇ ਹੱਥੀ ਤਿਆਰ ਕਰਕੇ ਅਸੀਂ ਸਾਰਿਆਂ ਨੂੰ ਛਕਾਇਆ। ਆਹ ਤੁਸੀਂ ਦੇਖਦੇ ਹੋ ਦਰਸ਼ਨ ਸਿੰਘ ਨੇ ਸਾਰਿਆਂ ਨੂੰ ਛਕਾਇਆ ਜੀ, ਹੁਣ ਆਪ ਛਕ ਰਿਹਾ ਬਾਅਦ ਇਹਨੂੰ ਭੁੱਖ ਬਹੁਤ ਲੱਗੀ ਹੋਈ ਹੈ। ਦੇਖੋ ਕਿੱਦਾਂ ਲੱਗਿਆ ਖਾਣ, ਕਿੱਦਾਂ ਸਵਾਦ, ਕਿੱਦਾਂ ਵੀ ਬਹੁਤ ਵਧੀਆ ਬਣਾਈ, ਬਹੁਤ ਵਧੀਆ। ਸਿਰਾ ਗੱਲਬਾਤ ਆ ਸਿਰਾ? ਹਾਂਜੀ ਹਾਂਜੀ ਪੂਰਾ ਜੀ। ਇਹ ਮੇਨੇ ਜੀ ਆਇਆ ਨੇ, ਮਤਲਬ ਮੈਂ ਜੀ ਆਮ ਤੌਰ ਤੇ ਲੇਟ ਆਇਆ ਸੀ ਵੈਸੇ। ਬਿਲਕੁਲ ਜੀ ਬਿਲਕੁਲ, ਪਰ ਫਿਰ ਵੀ ਆਪਾਂ ਦੋ ਖਿੱਚ ਗਏ ਆ, ਚੀਜ਼ ਬਹੁਤ ਹੀ ਜ਼ਬਰਦਸਤ ਆ। ਆਹ ਦਰਸ਼ਨ ਸਿੰਘ ਜੀ ਨੇ ਬਣਾਈ ਹੈ ਸਾਡੇ ਲਾਂਗਰੀ, ਪੂਰੇ ਜ਼ਬਰਦਸਤ ਦੇਸੀ ਘਿਓ ਚ ਸਪੈਸ਼ਲ, ਨਾਲੇ ਘਰ ਦੀ ਚੀਜ਼। ਓਏ ਹੋਏ ਕਿਆ ਨਜ਼ਾਰਾ, ਇਹ ਕਿਤੇ ਚੀਜ਼ਾਂ ਬਾਜ਼ਾਰ ਚ ਮਿਲਣੀਆਂ ਨੇ? 500 ਦਾ ਕੁਲਚਾ ਵੀ ਨਹੀਂ ਮਿਲਣਾ, ਇਹ ਇੱਕ ਬਣਦਾ ਹੀ ਨਹੀਂ ਮਿਲਣਾ, ਬਣਦਾ ਹੀ ਉਹੀ ਕਹਿੰਦਾ ਵੀ ਮਿਲਣਾ ਹੀ ਨਹੀਂ। ਇਹਨਾਂ ਮਾਲ ਦੇ ਵਿੱਚ ਪੈਂਦੇ ਪੈਂਦੇ ਨੇ, ਉਹ ਤਾਂ ਬਾਹਰ ਦਿਖਾ ਕੇ ਸ਼ਕਲ ਜੀ ਤੋਰ ਦਿੰਦੇ ਆ, ਨਾਲੇ ਬਸ ਬਸ ਨਾਲੇ ਦੱਸਣਾ ਚਾਹੋਗੇ ਤੁਸੀਂ ਕੀ ਮਹਿਸੂਸ ਕੀਤਾ ਬਾਅਦ ਵਿੱਚ, ਤੁਸੀਂ ਮਤਲਬ ਏਦਾਂ ਦੀਆਂ ਪੁਆਇੰਟ ਤੁਸੀਂ ਜਾ ਕੇ ਉੱਥੇ ਖਾਣ ਪੀਣੇ ਹੋ? ਮੈਂ ਕਿਹਾ ਜੀ ਬਹੁਤ ਆਨੰਦ ਆਇਆ ਜੀ, ਆਪਾਂ ਸਾਰੇ ਜਣੇ ਰਲ ਕੇ ਇੱਥੇ ਤਿਆਰ ਕੀਤਾ ਸਮਾਨ, ਬਹੁਤ ਵਧੀਆ ਲੱਗਿਆ ਵੀ। ਦੇਖੋ ਜੀ ਆਪਾਂ ਜਦੋਂ ਬਾਹਰ ਖਾਣ ਜਾਂਦੇ ਹਾਂ ਇੱਕ ਅੱਧਾ ਖਾਂਦਾ ਬੰਦਾ, ਅੱਜ ਤਾਂ ਖੁੱਲ੍ਹੇ ਵਰਤੇ ਨੇ ਜੀ, ਬਹੁਤ ਵਧੀਆ ਲੱਗਿਆ ਜੀ, ਬਹੁਤ ਐਨ ਐਂਡ ਗੱਲਬਾਤ ਬਣੀ ਜੀ, ਵੈਰੀ ਬਾਹਰ ਜਾ ਕੇ ਛਕਦਾ ਘੱਟ ਹੈ ਵੀ, ਅਗਲੇ ਨੂੰ ਇਹ ਨਾ ਫੀਲ ਹੋਵੇ ਮੈਂ ਬਹੁਤ, ਮੇਰੀ ਖੁਰਾਕ ਬਹੁਤ ਹੈ, ਇਸ ਕਰਕੇ ਇੱਕ ਜਾਂ ਦੋ ਸੰਗ ਗਿਆ। ਪਰ ਸੰਗਣਾ ਨੀ ਹੁੰਦਾ ਇੱਥੇ, ਖਾਣ ਦੀ ਪੀਂਦੀ ਸੰਗਣਾ ਹੁੰਦੀ ਆ ਨਾ, ਬਿਲਕੁਲ ਸੰਗੀ ਦਾ ਸਟੀਲ ਬੋਡੀ ਹੈ ਕਿੱਥੇ ਗਏ ਦੂਜਾ ਪੀਸ ਚੱਲ ਰਿਹਾ ਕੰਮ, ਠੀਕ ਆ ਜੀ। ਹੁਣ ਆਪਾਂ ਇੱਥੇ ਸਮਾਪਤ ਕਰੀਏ, ਹਾਂ ਵੀ ਤੂੰ ਦੱਸ ਵੀ ਤੇਰਾ ਕੀ ਵੀ, ਤੂੰ ਬਹੁਤ ਖਾਣਾ ਕੋਚੇ ਛੋਲੇ ਜਾਂ ਦੇਖਿਆ ਜਿਹਨੂੰ ਖਾਂਦੇ ਹੁੰਦੇ ਨੂੰ ਬਾਹਰ, ਹਾਂ ਕੀ ਫਰਕ ਤੁਸੀਂ ਮਹਿਸੂਸ ਕੀਤਾ? ਛੋਲੇ ਤਾਂ ਬਹੁਤ ਜਗ੍ਹਾ ਖਾਧੇ ਨੇ। ਅੱਛਾ, ਪਰ ਆਹ ਜਿਹੜੀ ਗੱਲਬਾਤ ਹੈ ਨਾ, ਸਿਰਾ ਹੀ ਸੀ ਮਤਲਬ ਬਾਈ, ਤਾਂ ਹੀ ਤੂੰ ਛੇ ਖਾ ਗਿਆ ਮੈਨੂੰ ਲੱਗਦਾ, ਕਹਿੰਦੇ ਇਹ ਤਾਂ ਹੋਰ ਲਈ ਆ, ਕਹਿੰਦਾ ਨਾ ਨੀ ਕਰ ਸਕਦੇ ਤੁਸੀਂ, ਭਾਵੇਂ ਮੇਰਾ ਢਿੱਡ ਭਰਿਆ ਹੀ ਆ, ਪਰ ਜਿਹੜੀ ਚੀਜ਼ ਪਲੇਟ ਚ ਆ ਗਈ ਮੈਂ ਨਾ ਤਾਂ ਜੋੜ ਛੱਡਣੀ ਹੈ ਤੇ ਨਾ ਹੀ ਮੈਂ ਨਾ ਛੱਡੀ ਅੱਗੇ, ਨਾ ਹੀ ਛੱਡੀ ਤੇ ਨਾ ਹੀ ਛੱਡਣੀ। ਕਿੰਨੇ ਖੁਸ਼ ਨੇ ਵੇਖੋ ਜੀ, ਬਿਲਕੁਲ ਗਿਆਨ ਸਿੰਘ ਦੇ ਵੀ ਚਿਹਰੇ ਤੇ ਲਾਲੀ ਆ ਪੂਰੀ ਹੈ। ਕੁਲਦੀਪ ਭਾਜੀ ਕੱਲ ਤੱਕ ਪ੍ਰਸ਼ਾਦਾ ਛਕਣਾ ਇਹਨੇ, ਹੈ ਕੋਈ ਗੱਲ ਨੀ, ਬਹੁਤ ਵਧੀਆ ਜੀ। ਲਓ ਜੀ ਤੁਹਾਨੂੰ ਆਪਾਂ ਮਿਲਾਂਗੇ ਅਗਲੀ ਵਾਰੀ, ਥੈਂਕ ਯੂ ਸਾਰਿਆਂ ਦਾ, ਧੰਨਵਾਦ।